أعوذ بالله من الشيطان الرجيم. بسم الله الرحمن الرحيم. الحمد لله رب العالمين، الرحمن الرحيم، مالك يوم الدين، إياك نعبد وإياك نستعين، اهدنا الصراط المستقيم، صراط الذين أنعمت عليهم غير المغضوب عليهم ولا الضالين. صدق الله العظيم. بسم الله الرحمن الرحيم. السلام عليكم ورحمة الله وبركاته. كون جيسي كوانا كده كارتي شروع کرنے سے پہلے چھوٹی سی عرضہ دیکھتا ہے پرانے ماں ہم لے لو سبسکرائب نہیں کیتا سبسکرائب کر لو بیل کا بٹن لازم پریس کر کے آنے والی ہر ویڈیو پر آتا ہے پاس پر وقت فون دی ہے اچھا کی ویڈیو پر اس طرح دی ہے ماں دے پاپا جا رہے بہت ضروری ہے ایک کام ماشاءاللہ سے یہ گھر دا کام شروع کر لیا ترائیاں ہون دی ہیں جنیاں ترائیاں ہو جان ہونی ہیں صحیح ہے جلدی پھر سیمنٹ کو کٹا جی میری طرف سے السلام علیکم ورحمۃ اللہ وبرکاتہ جی بالکل جی جیسا کہ پہلے ماہ بیٹی نے تلاوت کی مطلب اس بعد بیگم نے جی گل بات ساری بہن بھائی شیئر کر دی ہے کیونکہ ترائیاں لگ رہی ہیں ترائی بھی ہے نہیں سی تو مینو اپنا کام چھڈ کے گھر چھڈ کے جانا پی گیا تو بیگم نے بھی نال یہی دکیا بھی تھی ایک بار جاؤ جیسے جانا بھی ان شاء اللہ بہن بھائی نے ضرور شیئر کریں وہ بھی جانا بہت ضروری سا تو انہیں کہا بھی چلو اپنا کام جہاں نال ترائی ہو جائے گی نال تھی جاؤ تو بیگم ہوں کہیں بھی تھی گھر چھڈ کے نکل جاؤ تو ہم چلتے ہیں جی جتنے جانا بھی نال بھن بھائی نے شیئر کریں گے بھی اِسی کتنے جا رہے ہیں کہڑے کام جا رہے ہیں باقی ویڈیو سارے ویڈیو سکپ نہیں کرنی میرے بھن بھائی کا بہت بہت شکریہ باقی برام کی ترائی شروع ہو چکی ہے دیکھ سکتے ہیں اصل بیٹا باہر پانی لا رہا پانی شروع اصل بیٹا لا رہا پانی کا تھوڑا تھوڑا لائی ہے کچھ ایس سائڈ تھوڑا تھوڑا ترائیاں کر تو میں اللہ خیر کرے صبح واپسی تو یہ آن کے پلسٹر شروع کر لی ہے تو باقی جتنے جانا وا وہ بھی بھن بھائی کے ضرور شیئر کریں گے جتنے جانا بھن بھائی ساری ویڈیو کے نال رہنا اچھا جی باہر نکلیں سامنے سیدھی نظر پی موسمیاں تے موسمی جبتی نکے نکے ہوں سویرے ویکو کوئی دگنے بگنے وج جاتے ہیں رات کو کوئی سویر کچھ دن ب دن موٹے تازے ہوں جا رہے ہیں باقی نہر بھی آ چکی ہے دیکھ سکتے ہیں خالی پانی آ گیا یہ مکئی جی بیجی اتنے پانی لگ رہی ہے کراتی بیجی انہوں نے اب پانی لا رہا یہ بھی فصل تیار ہو جائے گی مکئی کی یہ پٹھیاں دے سیلز واسطے بیجی کہ کوئلہ باغاں بول رہی ہیں یہ باغاں دے مالی ہے سمجھو جی بڑی پیاری آواز یا سویرے سویرے چیڑیاں جانور بڑی آواز آ رہی ہیں پیاری پیاری میری کلا خیر کا تور ساڈا بھی کافی سونا زبردست ہوتا جانا جی ٹھیک ہے جی چلتے ہیں اس طرف جانا ہے سر کے سیدھے جانا جتنے اپنی منزل پہ پہنچنا وا انتظار سے کھڑے ہیں کسی بھی آدھے تو پھر اِسی اللہ خیر کرے نکلتے ہیں
ਸਾਡਾ ਸਫ਼ਰ ਜਿਹੜਾ ਸੀ ਫਾਈਨਲ ਹੋ ਗਿਆ ਸੀ, ਮੁੱਕ ਗਿਆ ਸੀ, ਜਿੱਥੇ ਪਹੁੰਚਣਾ ਸੀ ਗਏ ਪਹੁੰਚ ਅਲਹਮਦੁਲਿਲਾ ਦੇਖ ਸਕਦੇ ਹਾਂ ਘਰ ਪਹੁੰਚ ਚੁੱਕੇ ਹਾਂ, ਆਪਣਾ ਬਹਿਨੇ ਆਰਾਮ ਕਰਦੇ ਹਾਂ, ਬਾਕੀ ਪਿੱਛੇ ਸਾਰੇ ਬੈਠੇ ਹੋਏ ਨੇ, ਕਾਲੂ ਸਾਡੇ ਬੈਠੇ ਨੇ ਬਾਈ, ਆਹ ਸਭ ਛੋਟੂ ਬਾਈ ਸਾਰੇ ਬੈਠੇ ਨੇ। ਗਰਮੀ ਬਹੁਤ ਜ਼ਿਆਦਾ ਸੀ ਅੱਜ ਅਤੇ ਸਾਡੀਆਂ ਗੱਡੀਆਂ ਨੇ ਵੀ ਖੀਰ ਕਰਾਈ ਸੀ। ਪਹਿਲੀ ਮੇਰੇ ਵਾਲੀ ਗੱਡੀ ਦੇ ਰਸਤੇ ਦੇ ਵਿੱਚ ਘਰੋਂ ਨਿਕਲੇ ਤਕਰੀਬਨ 1 ਕਿਲੋ 1.5 ਕਿਲੋਮੀਟਰ 'ਤੇ ਫਰੀ ਹੋ ਗਈ ਸੀ, ਚੈਨ ਲੱਥ ਕੇ ਫਿਰ ਆਪੇ ਚੜ੍ਹ ਗਈ, ਇਸ ਤਰ੍ਹਾਂ ਹੀ ਹੋਈ ਜੀ। ਅਤੇ ਅਸੀਂ ਤਾਂ ਕਿਹਾ ਵੀ ਅੱਜ 10 ਲੱਖ ਨਹੀਂ ਪਹੁੰਚਦੇ, ਮੇਰੇ ਭਾਈ ਮਾਈਆਂ ਦਵਾਵਾਂ ਸੀ ਅਤੇ ਅਸੀਂ ਅੱਲਾ ਖੈਰ ਕਰੇ ਪਹੁੰਚ ਗਏ, 2-2.5 ਘੰਟੇ ਸਾਨੂੰ ਲੱਗ ਗਏ। ਅਤੇ ਕੀ ਹੈ ਜਿਹੜਾ ਕਿੱਕਰੀਆਂ ਇਸ ਇਲਾਕੇ 'ਚ ਬਹੁਤ ਜ਼ਿਆਦਾ, ਮੈਂ ਦੇਖ ਸਕਦੇ ਮੇਰੇ ਬੈਨ ਦੇ ਇੱਥੇ ਹੋਰ ਦਰਖਤ ਤਕਰੀਬਨ ਕੋਈ ਨਹੀਂ ਨਜ਼ਰ ਆਏਗਾ, ਸਿਰਫ ਇਸ ਘਰ ਦੇ ਵਿੱਚ ਇੱਕ ਨਿੰਮ ਲੱਗੀ ਉਹ ਵੀ ਦਿਖਾਉਂਦੇ ਤੁਹਾਨੂੰ, ਬਾਕੀ ਤਕਰੀਬਨ ਕਿੱਕਰੀ ਕਿੱਕਰੀ ਸਾਰੀ ਉਹਨੇ ਸ਼ਾਮ ਵੀ ਪੂਰੀ ਸੋਰੀ ਜੀ। ਐਂ ਦੇਖੋ ਐਂ ਜੀ ਲੱਗ ਸਿਰਫ ਨਿੰਮ ਗਏ, ਇੱਧਰ ਮੈਂ ਦਿਖਾ ਰਿਹਾ ਅਤੇ ਇੱਧਰ ਮੈਨੂੰ ਕਿੱਕਰ ਜਿਹੜੀ ਉਹਨੇ ਜੱਫਾ ਪਾ ਲਿਆ, ਦੇਖ ਸਕਦੇ ਮੇਰੀ ਬਾਜ਼ੂ ਨੂੰ ਪਕੜ ਲਿਆ। ਠੀਕ ਆ ਜੀ, ਕਿਸ ਤਰ੍ਹਾਂ ਇਸ ਗਲੀ ਦਾ ਮਾਹੌਲ ਦਾਏ ਬਾਏ ਦਾ ਹੈ ਜੀ, ਦੇਖ ਸਕਦੇ ਹਾਂ ਇਲਾਕਾ ਸਾਰਾ। ਆਉਣਾ ਕੋਈ ਨਹੀਂ ਸੀ, ਬਸ ਬੇਗਮ ਦਾ ਆਰਡਰ ਹੋਇਆ ਕਿ ਨਹੀਂ ਤੁਸੀਂ ਜਾਓ, ਆਪਣਾ ਘਰ ਦਾ ਕੰਮ ਛੱਡ ਕੇ ਫਿਰ ਜ਼ਰੂਰੀ ਸਾਨੂੰ ਆਉਣਾ ਪੈ ਗਿਆ ਅਤੇ ਪਹੁੰਚ ਗਏ ਹਾਂ, ਅੱਜ ਅਸੀਂ ਇੱਥੇ ਹੀ ਹਾਂ ਅਤੇ ਸੁਬਹਾ ਇਨਸ਼ਾਅੱਲਾ ਵਾਪਸੀ ਘਰ, ਅਤੇ ਜਿਸ ਕੰਮ ਆਏ ਹਾਂ ਜਿਹੜਾ ਕੰਮ ਇੱਥੇ ਵਾਸਤੇ ਜ਼ਰੂਰੀ ਕੰਮ ਵਾਸਤੇ ਪਹੁੰਚੇ ਉਹ ਵੀ ਇਨਸ਼ਾਅੱਲਾ ਭੈਣ ਭਾਈਆਂ ਨਾਲ ਸ਼ੇਅਰ ਕਰਨਾ, ਸਾਡੀ ਵੀਡੀਓ 'ਤੇ ਨਾ ਰਹਿਣਾ, ਵੀਡੀਓ ਸਕਿੱਪ ਨਹੀਂ ਕਰਨੀ, ਹੋ ਸਕਦਾ ਸੀ ਐਸੇ ਵੀਡੀਓ 'ਚ ਆਪਣੇ ਭੈਣ ਭਾਈਆਂ ਨਾਲ ਸ਼ੇਅਰ ਕਰ ਦਈਏ ਵੀ ਅਸੀਂ ਕਿਹੜਾ ਕੰਮ ਐਡਾ ਖਾਸ ਅਹਿਮ ਜ਼ਰੂਰੀ ਸੀ ਜਿਸ ਵਾਸਤੇ ਅਸੀਂ ਪਹੁੰਚੇ ਹਾਂ। ਬਾਕੀ ਆ ਜਿਹੜੀ ਆਵਾਜ਼ ਪਿੱਛੋਂ ਆ ਰਹੀ ਆ, ਇਹ ਸਾਡੀ ਮਾਸੀ ਆ, ਮੇਰੀ ਅੰਮੀ ਦੀ ਛੋਟੀ ਭੈਣ ਆ, ਕਿਸੇ ਵਕਤ 'ਚ ਇਹ ਸਾਡੇ ਪੂਰੇ ਖਾਨਦਾਨ 'ਚ ਯਾਨੀ ਕਿ ਇਹਨੂੰ ਸਾਰੇ ਲਾਡੜੀ ਧੀ ਕਹਿੰਦੇ ਸੀ ਅਤੇ ਬਹੁਤ ਹੀ ਜ਼ੇਨ ਸੀਗਾ, ਬਹੁਤ ਅਕਲ ਦੇ ਸ਼ੌਰ ਸੀਗਾ, ਸਮਝਦਾਰ ਸੀਗੀ। ਅਤੇ ਜਿਸ ਟਾਈਮ ਇੱਥੋਂ ਪੀਰ ਮਹਿਲ 'ਚ ਹੋਰ ਕੋਰਚੇ ਨੇ ਜਾਣਾ ਲਈਏ ਦਵੇਜ ਅਤੇ ਪਤਾ ਹੁੰਦਾ ਸੀ ਕਿ ਅੱਜ ਫਲਾਂ ਆ ਰਹੇ ਨੇ ਅਤੇ ਅਸੀਂ ਅੱਡੇ ਦੇ ਉੱਤੇ ਆਣ ਕੇ ਇਹਨਾਂ ਦਾ ਇੰਤਜ਼ਾਰ ਕਰਨਾ ਔਰ ਲੈ ਕੇ ਜਾਣਾ। ਅੱਲਾ ਪਾਕ ਦੀ ਅਸੀਂ ਕਰਨੀ ਹੋਈ ਜੀ, ਬਾਕੀ ਕਹਿੰਦੇ ਨਾ ਜੋ ਅੱਲਾ ਪਾਕ ਆਜ਼ਾਦ ਕਰਦੀ ਬਿਹਤਰ ਕਰਦੀ, ਤੋਬਾ ਨਾ ਉਜ਼ਬਿੱਲਾ, ਅੱਲਾ ਪਾਕ ਕਿਸੇ ਨੂੰ ਦੁੱਖ ਤਕਲੀਫ ਨਾ ਦੇ, ਜੇ ਦੇ ਤਾਂ ਖੈਰ ਦਾ ਹੋਵੇ। ਅਤੇ ਇਸ ਵਜ੍ਹਾ ਤੋਂ ਅੱਜ ਉਹਨਾਂ ਦਾ ਜ਼ੇਨ ਐਸਾ ਕੰਮ ਨਹੀਂ ਕਰਦਾ, ਦਵਾਈ ਦਾਰੂ ਕਰ ਰਹੇ ਨੇ ਖਾਲੂ, ਦਵਾਈ ਵੀ ਉਹਨਾਂ ਦੀ ਕਾਫੀ ਜ਼ਿਆਦਾ ਮਹਿੰਗੀ ਆ ਰਹੀ ਅਤੇ ਇਕੱਲੇ ਨੇ, ਬਜ਼ੁਰਗ ਬੰਦੇ ਨੇ ਅਤੇ ਕਰ ਰਹੇ ਨੇ, ਬੱਚੇ ਹੈਗੇ ਉਹ ਜਿੰਨੀ ਜੋਗੇ ਹੈ ਨੇ ਉਹ ਵੀ ਤਾਵਨ ਕਰਦੇ। ਬਾਕੀ ਖਾਲੂ ਦਾ ਭਾਈ ਬਹੁਤ ਬਹੁਤ ਸ਼ੁਕਰੀਆ ਵਾ ਕਿ ਜਿਹੜੇ ਇਸ ਉਮਰ ਜਾਣ ਕੇ ਔਰ ਜਿਸ ਤਰ੍ਹਾਂ ਚੱਕ ਦੇ ਥਲ ਦੇ ਨਾਲ ਧੀਆਂ ਵਾ, ਖਾਲੂ ਜਿਹੜੇ ਉਹਨਾਂ ਦਾ ਤੁਹਾਨੂੰ ਚਿਹਰਾ ਵੀ ਦਿਖਾਉਂਦੇ ਹਾਂ ਅਤੇ ਆਪਣੀ ਮਿਹਨਤ ਮੁਸ਼ੱਕਤ ਕਰਕੇ ਜਿਹੜਾ ਖਾਲਾਂ ਦੀ ਦੁਆ ਪੂਰੀ ਕਰਦੇ ਆ, ਸਾਡੇ ਖਾਲੂ ਬੈਠੇ ਨੇ। ਠੀਕ ਆ ਜੀ, ਵੀਡੀਓ ਦੇ ਵਿੱਚ ਐਂਡ ਕਰਦੇ, ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਅੱਲਾ ਹਾਫਿਜ਼।